बिस्मिल्लाहिर्रहमानिर्रहीम। अस्सलाम वालेकुम मेरी यूट्यूब फैमिली, किवें हो तुसी सारे? अल्लाह पाक तुहानू हमेशा खुश रखे। अज मैं तुहाडे नाल जिहड़ी रेसिपी शेयर करन लगी हां, वो बहुत ज्यादा आसान है और बड़ी जल्दी बन जाती है। जी हाँ जी, मैं अज बनाने लगी आलू गोश्त। तो अल्लाह दा नाम लैके रेसिपी शुरू करन लगी हां। सब तो पहले मैं 1.5 गिलास पानी का लवांगी, तो कुकर च मैं पानी पा देवांगी। बिस्मिल्लाहिर्रहमानिर्रहीम। मेरे कुकर की हालत देख सकते हो, केक बना के खी हो चुकी है, क्योंकि अज मैं रेत पानी आ। तो उस तो बाद फिर इन काफ़ी कोशिश करनी है, फिर भी असल चल एक दिन मेरे को ना थोड़ा जि सालन लग गया, सो साफ करने की कोशिश की है, मेरे को अच्छी तरह साफ नहीं होया। शायद अभी हो तो कुछ निशान है, लेकिन चलो आस्ता आस्ता उतर जाएंगे। रूटीन की इस्तेमाल होने वाली चीज़ है। तो 1.5 गिलास मैं पानी का पा दिता वे, तो 1.5 पाई इतने मैं लिता वे बकरे का गोश्त। तो यह भी बहुत ज़्यादा जल्दी गल जाता है, इस वास्ते 1.5 गिलास पानी पाया है वे। बिस्मिल्लाहिर्रहमानिर्रहीम। 2 मैं वड्डे साइज के प्याज लिते है, जिवें मर्जी कट लो, क्योंकि इतने लग जाना वे वेट ते जिवें का भी घुल मिल जाने है वे। बिस्मिल्लाहिर्रहमानिर्रहीम। बिस्मिल्ला पढ़िया करो, चीज़ों च बरकत नहीं हैगी है, खाने जायका आंदा है वे। अदरक लसन का पेस्ट लिता है वे, मैं कभी पहले भी शामिल कर देनी हूँ, कभी कुकर खोलने तो बाद भी करनी होंगी। दोवें सूरत खुशबू ज़्यादा आँदी है बाद चो भी करना, लेकिन चलो इस टाइम मेरे को भी टाइम की कमी है, तो मैं किधरे गई हुई सर, लेट हो गए गए। मैं टमाटर लिता एक वे साइज का, तो 2 सबज मिर्चा ने यह भी ये नाल ही शामिल कर देनिया ने। बिस्मिल्लाहिर्रहमानिर्रहीम। उस तो बाद दालचीनी तो नज़र आ रही होगी, वे साइज का टुकड़ा हो एक वाला पीस पा सकते हैं, लेकिन मेरे को छोटे पीस है 4 तो 5 पीस है पा देवे, बाद चो कट देने के ना खुशबू बहुत ज़्यादा प्यारी आती हैगी है। इतने हम असं 15 मिनट का वेट लगा देवे, 15 मिनट का वेट लग जाए उस बाद और अगर तुम मेरा चैनल ते नवे आए हो तो चैनल में सबसक्राइब जरूर करना, वीडियो अच्छी लगे लाइक करया करो। 15 मिनट हो चुके हैं, मैं वेट खोल दिता वे, गोश्त अलहमदुलिल्लाह गल चुकिया वे। ए हूँ मैं कुकिंग आयल शामिल कर देवगी, तो मैं अद्धी प्याली लीती है इतने आयल की, ए शामिल करा। बिस्मिल्लाहिर्रहमानिर्रहीम। पानी भी खुश्क हों रहेगा। अज मैं दस नहीं सर, असं सोभड़े चले गए सर, उ मेरी बड़ी प्यारी दोस्त है फौजिया, वह फोन आ गया, कहें मेरे वाल आ जा, मैं भी कली हैगी हाँ, उसके बच्चे गाँव गए हुए हैं, तो उधर चले गए, काफ़ी लेट आए, मियाँ साहब की ड्यूटी भी है, तो सालन भी पकाना सी, तो मैं क्या चलो नाल रेसिपी भी शेयर की जाए। तो हम जो मैं मसाले ऐड कर लगी हुए हैं, सिर्फ मिर्च की 1 चमची लिती है, अद्धी चमची हल्दी पाउडर की लिती है, अद्धी चमची मैं नमक की लिती है, तो कश्मीरी मिर्च लिता 1/4 चम्मच, तो मिक्स मसाले का 1 चम्मच लिता वे, तो 1/2 चम्मच मैं गर्म मसाले का लिता है, 1/2 चमची लिती है सुके धनिया की। उही रूटीन के मसाले ने, लेकिन है कि ए मैं लिता 1.5 पाव गोश्त, 1 पाव आलू की रेसिपी के मैंने मसाले जोड़े ने इस्तेमाल कर रही हूँ। अग मैं थलो इस वास्ते हल्की की भाव पा जाती है ना, फिर तुम वीडियो सही नज़र नहीं आती हैगी। हूँ मैं पानी खुश्क होने तिकर करांगी, अज मैं तुम्हें पूरा सालन कुकर ही बना दिखावगी, क्योंकि मेरे को टाइम की कमी हैगी नहीं, तो वैसे मैं शिफ्ट कर देना सी दूसरी साइड से। आलू गोश्त मैं 2 होर तरह के तरीके भी बनानी है, तुम मैं वाली रेसिपी दी है, इंशाला तुम मैं जो भून के गोश्त बनानी हाँ, वह भी वैसे ज़्यादा मैं वो बनानी हूँ, जो टाइम की कमी हो तो उदो फिर मैं वाला बनानी हाँ। तो हूँ जरा पानी खुश्क हो लवे, फिर मैं तुहाडे नाल मिलनी हाँ। माशाला मसाला अच्छी तरह भुन चुकिया वे, गोश्त देखो इन्ना अच्छी तरह गल चुके हैं कि हड्डी देखो गोश्त नालों लैदा हो गई है। मैं गोश्त के पीस ना जरा छोटे रखनी, मैंने वड्डे पीस पसंद नहीं है, मेरी कोशिश होंगी है कि मसाला गोश्त के अंदर टेस्ट पूरा आना चाहिए है वे, इस वास्ते हमेशा मेरे गोश्त के पीस छोटे ही होंगे ने। तो जेडे 1 पाव आलू ने मैं अच्छी तरह छिल के धो लिता वे, कट लिता वे, यह भी ये शामिल करा। बिस्मिल्लाहिर्रहमानिर्रहीम। 5 मिनट तकर असं अच्छी तरह भुनाई कर लेंगे, तो अगर तुम्हें नमक की कमी बेशी लगे तो अपने हिसाब का काम ज़्यादा कर सकते हो। मेरे ब्लड प्रेशर का मसला वे, और मेरे काफ़ी ज़्यादा टेस्ट होए हैं, मेरी तबीयत बड़ी डिस्टर्ब निकली हुई है, हालांकि मैं इन्नी ज़्यादा मुरगन चीज़ा खानी भी नहीं हाँ, फिर भी डॉक्टर ने जो टेस्ट किए ने मसले आ रहे सन, इसी चीज़ का मेरा टेस्ट सही नहीं आया है। दुआ करया करो अल्लाह पाक तुम सारू अपने बच्चों खुशियां दिखावे, जिन्हें मेरे भैन भरा बीमार ने अल्लाह सोना सारू छपा दे, जड़े हस्पताल ने हैरो आफियत अपने घर आन, और जे वालदैन दुनिया तो चले गए ने अल्लाह सोना उन्होंने बख्शिश करो, जिन्हें हयात ने अल्लाह पाक तुम तफीक दे, उन्होंने ज़्यादा से ज़्यादा खिदमत कराया करो, रज रज के खिदमत करो, यहोजा सोना सोना सालन पका के उन्होंने खुआया करो, उन्होंने दुआवं लिया करो, क्योंकि माँ बाप दुआवं बड़ी अनमोल होंदिया ने, सदा ताड़े कोल नहीं रहते है, यह बड़ा एक अल्लाह ताला का खास तोहफा हैगा वे। साढ़े भी माँ बाप चले गए ने, वारी वारी असी भी चले जाना है वे, लेकिन है कि अपने बच्चों भी यही तरबीत करो कि व्डियां की इज्जत करन, छोटियां नाल प्यार करन,
ਇਹਦੇ 'ਚ ਜ਼ਿੰਦਗੀ ਦਾ ਮਜ਼ਾ ਚੀਜ਼ਾਂ ਨਾਲ ਪਿਆਰ ਨਾ ਕਰੋ, ਇਨਸਾਨਾਂ ਨਾਲ ਪਿਆਰ ਕਰੋ, ਕਿਉਂਕਿ ਇਨਸਾਨ ਜਿਹੜੇ ਨੇ ਨਾ ਬੜੇ ਕੀਮਤੀ ਨੇ। ਚੀਜ਼ਾਂ ਦਾ ਕੀ ਹੈ, ਖਰਾਬ ਹੋ ਜਾਣਗੀਆਂ, ਹੋਰ ਆ ਜਾਣਗੀਆਂ, ਚੀਜ਼ਾਂ ਨੂੰ ਬਿਲਕੁਲ ਅਹਿਮੀਅਤ ਨਹੀਂ ਦੇਣੀ ਚਾਹੀਦੀ, ਲੇਕਿਨ ਇਨਸਾਨਾਂ ਨੂੰ ਬਹੁਤ ਪਿਆਰ ਕਰੋ, ਸਭ ਨਾਲ ਪਿਆਰ ਕਰਨਾ ਚਾਹੀਦਾ ਹੈਗਾ। ਵਿੱਚ 4 ਦਿਨ ਦੀ ਜ਼ਿੰਦਗੀ ਹੈ, ਗੱਲਾਂ ਯਾਦ ਰਹਿ ਜਾਂਦੀਆਂ, ਬੰਦਾ ਕੋਈ ਨਹੀਂ ਰਹਿੰਦਾ ਹੈਗਾ। ਅਤੇ ਬਸ ਅੱਛੀਆਂ ਅੱਛੀਆਂ ਦੁਆਵਾਂ ਦਿਆ ਕਰੋ, ਦੁਆਵਾਂ ਲਿਆ ਕਰੋ, ਦੁਆਵਾਂ ਹਮੇਸ਼ਾ ਕੰਮ ਆਉਂਦੀਆਂ। ਪਤਾ ਨਹੀਂ ਕਿਹਦੀ ਦੁਆ ਮੁੰਤਜ਼ਰ ਹੁੰਦੀ ਔਰ ਕਿਹਦੀ ਦੁਆ ਕਿਹਨੂੰ ਕਿਸ ਵਕਤ ਲੱਗ ਜਾਵੇ। ਅੱਲਾ ਪਾਕ ਸਭ ਨੂੰ ਆਪਣੇ ਹਿੱਬੋ ਮਾਨ 'ਚ ਰੱਖੇ। ਬਸ ਮੈਂ ਹੋਰ 2 ਮਿੰਟ ਭੁੰਨਾਂਗੀ, ਉਸ ਤੋਂ ਬਾਅਦ ਇਹਦੇ ਵਿੱਚ ਨਾਲ ਹੀ ਧਨੀਆ ਪਾ ਦੇਣਾ ਹੈਗਾ ਵੇ। ਅੱਛਾ, ਮੈਨੂੰ ਪਤਾ ਕਿ ਮਸਲਾ ਹਰ ਘਰ ਦੇ ਲੈਦਾ, ਅਲੱਗ ਦਾ ਮਸਲੇ ਹੁੰਦੇ ਨੇ। ਮੇਰੇ ਬੇਟੇ ਨੂੰ ਸਾਲਨ ਦੇ ਸ਼ੋਰਬਾ ਬਿਲਕੁਲ ਨਹੀਂ ਪਸੰਦ ਹੈਗਾ। ਉਹ ਕਹੇਗਾ ਮਾਮਾ ਜੀ ਇਸ ਤਰ੍ਹਾਂ ਦਾ ਸਾਲਨ ਪਸੰਦ ਹੈ ਜਿਸ 'ਚ ਪਾਣੀ ਬਿਲਕੁਲ ਨਾ ਪਾਓ, ਅਤੇ ਸਾਡੇ ਕੋਲੋਂ ਰੋਟੀਆਂ 'ਚ ਖਾਧੀ ਨਹੀਂ ਜਾਂਦੀ ਹੈਗੀ। ਮੈਨੂੰ ਮੀਆਂ ਸਾਹਿਬ ਨੂੰ ਰਸਲਾ ਰਸਲਾ ਜਿਹੜਾ ਪਸੰਦ ਹੈ, ਅਤੇ ਸਾਡੀ ਹਮੇਸ਼ਾ ਜਿਹੜੀ ਹੈ ਨਾ ਬਹਿਸ ਹੁੰਦੀ, ਜਦੋਂ ਵੀ ਖਾਣਾ ਬਣੇਗਾ ਕਹੇਗਾ ਮਾਮਾ ਜੀ ਮੈਨੇ ਨਹੀਂ ਜੇ ਖਾਣਾ। ਉਹਦੇ ਫਿਰ ਗੁੱਸੇ ਦੀ ਵਜ੍ਹਾ ਤੋਂ ਕੀ ਹੋਏਗਾ, ਉਹਨੂੰ ਰਾਤਾ ਵਗੈਰਾ ਦੇ ਦਿਓ, ਸ਼ੌਕ ਨਾਲ ਖਾ ਲਏਗਾ ਉਹਦੇ ਨਾਲ। ਲੇਕਿਨ ਮੇਰੇ ਕੋਲ ਇਸ ਤਰ੍ਹਾਂ ਦੇ ਸਾਲਨ ਨਾਲ ਰੋਟੀ ਨਹੀਂ ਖਾਧੀ, ਉਹਦੇ ਕਹੇਗਾ ਬਸ ਬਿਲਕੁਲ ਐਸਾ ਹੋ। ਅਤੇ ਮੇਰੀ ਕੋਸ਼ਿਸ਼ ਹੁੰਦੀ ਹੈ ਵਿੱਚ ਬਹੁਤਾ ਨਹੀਂ, ਅੱਧਾ ਪੌਣਾ ਗਲਾਸ ਤਾਂ ਪਾਣੀ ਹੋਣਾ ਚਾਹੀਦਾ ਨਾ, ਕਿਉਂਕਿ ਅਸੀਂ ਤੰਦੂਰ ਦੀ ਰੋਟੀ ਨਾਲ ਜ਼ਿਆਦਾ ਖਾਂਦੇ ਹੈਗਾ। ਲੇਕਿਨ ਬਲੱਡ ਪ੍ਰੈਸ਼ਰ ਦੀ ਵਜ੍ਹਾ ਤੋਂ ਮੈਂ ਰੋਟੀ ਘਰ ਹੀ ਬਣਾਉਂਦੀ ਹੈਗੀ, ਕਿਉਂਕਿ ਆਹ ਨਮਕ ਵਗੈਰਾ ਬਿਲਕੁਲ ਡਾਕਟਰ ਨੇ ਮੈਨੂੰ ਬੰਦ ਕੀਤਾ ਹੋਇਆ ਵੇ, ਥੋੜ੍ਹਾ ਬਹੁਤ ਸਾਲਨ ਵਿੱਚ ਇਸਤੇਮਾਲ ਹੁੰਦਾ। ਇਸ ਵਾਸਤੇ ਮੇਰੀ ਰੈਸਪੀਆਂ 'ਚ ਤੁਹਾਨੂੰ ਸਾਲਨ ਦੇ ਵਿੱਚ ਨਮਕ ਬਹੁਤ ਜ਼ਿਆਦਾ ਕੰਮ ਨਜ਼ਰ ਆ ਰਿਹਾ ਹੁੰਦਾ ਹੋਏਗਾ। ਅਤੇ ਧਨੀਆ ਵੀ ਮੈਂ ਭੁੰਨਿਆ ਹੋਇਆ ਪਾ ਦਿੰਦੀ ਹੁੰਦੀ ਹਾਂ, ਬਿਸਮਿਲ੍ਲਾ ਰਹਿਮਾਨ ਰਹੀਮ। ਉਹਦੀ ਇਹ ਵਜ੍ਹਾ ਨਾਲ ਮੈਨੂੰ ਉੱਤੇ ਪੱਤੇ ਜ਼ਰਾ ਭੁੰਨੇ ਭੁੰਨੇ ਸੋਹਣੇ ਲੱਗਦੇ ਹੈਗੇ ਨੇ। ਬਸ ਉਹੀ ਕਿਹਾ ਨਾ, ਹਰ ਇੱਕ ਦਾ ਤਰੀਕਾਕਾਰ ਥੋੜ੍ਹਾ ਥੋੜ੍ਹਾ ਚੇਂਜ ਹੁੰਦਾ ਰਹਿੰਦਾ ਵੇ। ਬਣਾਉਂਦੇ ਸਾਰੇ ਹਾਂਡੀਆਂ ਅੱਛੀਆਂ ਨੇ, ਹਰ ਕੋਈ ਕੁਕਿੰਗ, ਸਾਰੀਆਂ ਭੈਣਾਂ ਮੇਰੀਆਂ ਵੱਧ ਤੋਂ ਵੱਧ ਕੁਕਿੰਗ ਕਰਦੀਆਂ ਨੇ। ਅਤੇ ਦੇਖੋ ਇਸ ਤਰ੍ਹਾਂ ਜ਼ਰਾ ਖੁਸ਼ਬੂ ਦੇ ਨਾਲ ਗਰਮ ਮਸਾਲੇ, ਸਾਰੇ ਮਸਾਲਿਆਂ ਦਾ ਕਲਰ ਤੁਸੀਂ ਦੇਖ ਸਕਦੇ, ਮਾਸ਼ਾਅੱਲਾ ਕਿੰਨਾ ਸੋਹਣਾ ਘਿਓ ਲੈਦਾ ਹੋ ਚੁੱਕਿਆ ਵੇ। ਅਤੇ ਜਦੋਂ ਬਣਾਈਏ ਅਸੀਂ ਅੱਛੀ ਤਰ੍ਹਾਂ ਕਰਾਂਗੇ, ਮਸਾਲਿਆਂ ਦਾ ਕਲਰ ਆਪ ਹੀ ਖੂਬਸੂਰਤ ਲੱਗਦਾ ਵੇ। ਅਤੇ ਮੇਰੀ ਹਰ ਵੀਡੀਓ 'ਚ ਤੁਹਾਨੂੰ ਮੈਂ ਗੱਲ ਕਹਿੰਦੀ ਹਾਂ ਕਿ ਪਹਿਲੇ ਸਾਡੀਆਂ ਚੀਜ਼ ਅੱਖਾਂ ਖਾਂਦੀਆਂ ਨੇ, ਫਿਰ ਸਾਡੇ ਪੇਟ ਹੀ ਜਾਂਦੀ ਹੈ। ਅਤੇ ਅੱਖਾਂ ਨੂੰ ਚੀਜ਼ ਅੱਛੀ ਲੱਗੇਗੀ ਤਾਂ ਪੇਟ ਕਬੂਲ ਕਰੇਗਾ ਨਾ। ਇਸ ਵਾਰ ਤੋਂ ਅੱਛੀ ਤਰ੍ਹਾਂ ਮਿਹਨਤ ਕਰਿਆ ਕਰੋ ਸਾਲਨ ਦੇ ਉੱਤੇ, ਕਿਉਂਕਿ ਬੰਦੇ ਬੜੀ ਮਿਹਨਤ ਨਾਲ ਬਾਹਰ ਕਮਾਈਆਂ ਕਰਦੇ ਨੇ ਔਰ ਥੱਕੇ ਟੁੱਟੇ ਜਦੋਂ ਘਰ ਆਉਂਦੇ ਨੇ, ਅਗਰ ਉਹਨਾਂ ਨੂੰ ਸਾਲਨ ਰੋਟੀ ਵੀ ਨਾ ਸਵਾਦ ਦੀ ਮਿਲੇ ਤਾਂ ਫਿਰ ਉਹਨਾਂ ਦੀ ਸਾਰੇ ਦਿਨ ਦੀ ਥਕਾਵਟ ਕਿਸ ਤਰ੍ਹਾਂ ਉਤਰੇਗੀ। ਘਰ ਆ ਕੇ ਬੀਵੀ ਹੱਸਦੀ ਮੁਸਕਰਾਉਂਦੀ ਮਿਲੇ, ਨਾ ਸੋਹਣਾ ਜਿਹਾ ਸਾਲਨ ਮਿਲੇ ਨਾ ਰੋਟੀ ਮਿਲੇ, ਅਤੇ ਯਕੀਨ ਕਰੋ ਬੰਦਿਆਂ ਦੀ ਸਾਰੇ ਦਿਨ ਦੀ ਥਕਾਵਟ ਉਤਰ ਜਾਂਦੀ ਹੈਗੀ ਹੈ। ਅਤੇ ਜਾਨ ਨਾ ਛੁਡਾਇਆ ਕਰੋ, ਜਦੋਂ ਮੇਰਾ ਸਾਲਨ ਨਾ ਛਣਾ ਨਾ ਬਣੇ ਤਾਂ ਮੇਰਾ ਬੇਟਾ ਮੈਨੂੰ ਮਜ਼ਾਕ ਕਰ ਦਿੰਦਾ, ਮੰਮਾ ਜੀ ਜਾਨ ਨਾ ਛੁਡਾਇਆ ਕਰੇ। ਤਾਂ ਮੈਂ ਕਹਿੰਦੀ ਜਦੋਂ ਮੈਂ ਇਤਨੀ ਮਿਹਨਤ ਕਰ ਰਹੀ, ਮੈਨੇ ਜਾਨ ਕਿਉਂ ਛੁੜਾਉਣੀ ਹੈ? ਬਸ ਬੱਚੇ ਆ ਨਾ, ਉਹਦੇ ਦਿਲ 'ਚ ਹੁੰਦਾ ਸ਼ਾਇਦ ਅੱਜ ਮਾਮਾ ਨੇ ਕੰਮ ਜੋ ਹੈ ਜਲਦੀ ਜਲਦੀ ਨਿਪਟਾ ਲਿਆ। ਇਹਦੇ ਵਿੱਚ ਹੁਣ ਮੈਂ ਹੋਰ ਕੋਈ ਚੀਜ਼ ਨਹੀਂ ਪਾਣੀ, ਸਿਰਫ ਇਹਦੇ 'ਚ ਮੈਂ ਥੋੜ੍ਹਾ ਜਿਹਾ ਪਾਣੀ ਸ਼ਾਮਿਲ ਕਰਾਂਗੀ। ਮਾਸ਼ਾਅੱਲਾ ਦੀ ਬੁਣਾਈ ਅੱਛੀ ਤਰ੍ਹਾਂ ਹੋ ਚੁੱਕੀ ਹੈ, ਮੀਆਂ ਸਾਹਿਬ ਮੇਰੇ ਹੁੰਦੇ ਪਹਿਲੇ ਲੇਟ, ਨਹੀਂ ਤਾਂ ਮੈਂ ਕੁੱਕਰ 'ਚ ਦੂਸਰੀ ਸਾਈਡ ਸ਼ਿਫਟ ਕਰਨਾ ਸੀ ਆਲੂਆਂ ਨੂੰ, ਮੈਂ ਇੰਝ ਹੀ ਗਲਾਉਣਾ ਸੀ, ਲੇਕਿਨ ਇਹਨੂੰ ਮੈਂ ਵੇਟ ਲਗਾਵਾਂਗੀ। ਬਿਸਮਿਲ੍ਲਾ ਰਹਿਮਾਨ ਰਹੀਮ। ਤਕਰੀਬਨ ਇਹ 1.25 ਗਲਾਸ ਵਿੱਚ ਪਾਣੀ ਦਾ ਪਾ ਦਿੱਤਾ ਵੇ, ਬਸ ਇਹਨੂੰ ਮੈਂ ਵੇਟ ਲਗਾ ਦਾਂਗੀ ਅਤੇ ਸਾਲਨ ਫਿਰ ਰੈਡੀ ਹੋ ਜਾਏ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਬਿਸਮਿਲ੍ਲਾ ਰਹਿਮਾਨ ਰਹੀਮ। ਕੁੱਕਰ ਮੇਰੀ ਸ਼ਾਦੀ ਦਾ ਹੈ ਨਾ, ਅਤੇ ਸਾਈਜ਼ 'ਚ ਬਹੁਤ ਜ਼ਿਆਦਾ ਵੱਡਾ ਵੇ। ਬਾਲ ਲੈਣ ਦੀ ਕੋਸ਼ਿਸ਼ ਹੁੰਦੀ ਹੈ ਬੇਟੀਆਂ ਨੂੰ ਅੱਛੀ ਚੀਜ਼ ਦਿੱਤੀ ਜਾਏ, ਸਾਈਜ਼ 'ਚ ਵੱਡੀ ਦਿੱਤੀ ਜਾਏ। ਫੈਮਿਲੀ ਸਾਡੀ ਛੋਟੀ ਹੈਗੀ ਹੈ ਅਤੇ ਸਾਨੂੰ ਇੰਨਾ ਜ਼ਿਆਦਾ ਕੁੱਕਰ ਵੱਡਾ ਲੱਗਦਾ, ਹਮੇਸ਼ਾ ਮੈਂ ਸੋਚਦੀ ਹਾਂ ਛੋਟਾ ਕੁੱਕਰ ਲਾਂਗੀ, ਲੇਕਿਨ ਉਹੀ ਗੱਲ ਹੈਗੀ ਹੈ, ਹੋਰ ਕੰਮ ਨਹੀਂ ਘਰ ਦੇ ਮੁੱਖ ਦੇ ਕੁੱਕਰ ਰਹਿ ਹੀ ਜਾਂਦਾ ਵੇ। ਅਤੇ ਮੇਰਾ ਬੜਾ ਸ਼ੌਕ ਇੱਕ ਛੋਟਾ ਜਿਹਾ ਕੁੱਕਰ ਲਵਾਂਗੀ ਇਨਸ਼ਾਅੱਲਾ, ਕਿਉਂਕਿ ਹੁਣ ਰੈਸਪੀਆਂ ਵਗੈਰਾ ਬਣਾਉਂਦੀ ਹਾਂ ਅਤੇ ਕੇਕ ਵਗੈਰਾ ਬਣਾ ਕੇ ਇਹਦੀ ਹਾਲਤ ਵੇਖ ਸਕਦੇ ਹੈਗੇ ਕੀ ਹੋ ਚੁੱਕੀ ਹੈਗੀ ਫਿਰ, ਕਿਉਂਕਿ ਜ਼ਿਆਦਾ ਟਾਈਮ ਮੈਨੂੰ ਹੀਟ ਲੈਣੀ ਪੈਂਦੀ ਹੈ। ਇਸ ਵਜ੍ਹਾ ਤੋਂ ਨਾ ਅਨ ਕਰੀਬ ਇਨਸ਼ਾਅੱਲਾ ਛੋਟਾ ਕੁੱਕਰ ਵੀ ਲਾਂਗੀ। ਅਤੇ ਬਸ ਉਹਨਾਂ ਨੂੰ ਅਸੀਂ ਨਾ ਹਿੱਲਣ ਤੋਂ ਬਾਅਦ 2 ਮਿੰਟ ਐਸਾ ਚੱਕ ਚੱਕ ਕਰੇਗਾ, ਬਸ ਇਸ ਆਵਾਜ਼ ਹੀ ਵਿਸਲਦੀ ਆਏਗੀ, ਸਾਲਨ ਸਾਡਾ ਰੈਡੀ ਹੋ ਜਾਏ। ਤੁਹਾਨੂੰ ਮੈਂ ਇਹਦੀ ਫਾਈਨਲ ਲੁੱਕ ਦਿਖਾਉਂਦੀ ਹਾਂ। ਅਲਹਮਦੁਲਿਲਾ 2 ਮਿੰਟ ਬਾਅਦ ਮੈਂ ਚੁੱਲ੍ਹਾ ਬੰਦ ਕਰ ਦਿੱਤਾ, ਜਦੋਂ ਵੇਟ ਹਿੱਲਿਆ ਉਸ ਤੋਂ 2 ਮਿੰਟ ਬਾਅਦ ਮੈਂ ਚੁੱਲ੍ਹਾ ਬੰਦ ਕਰ ਦਿੱਤਾ ਹੈ। ਬਿਸਮਿਲ੍ਲਾ ਰਹਿਮਾਨ ਰਹੀਮ। ਇਹ ਦੇਖੋ ਇਹਦੀ ਤੁਸੀਂ ਫਾਈਨਲ ਲੁੱਕ ਦੇਖ ਸਕਦੇ ਹੋ। ਅਗਰ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੀ ਹੈ ਫਿਰ ਕਮੈਂਟ ਕਰਕੇ ਦੱਸਣਾ, ਔਰ ਤੁਸੀਂ ਕਿੱਥੋਂ ਕਿੱਥੋਂ ਮੇਰੀ ਵੀਡੀਓ ਵੇਖਦੇ ਹੈਗੇ ਹੋ, ਇਹ ਵੀ ਮੈਨੂੰ ਜ਼ਰੂਰ ਦੱਸਿਆ ਕਰੋ। ਤੁਹਾਨੂੰ ਮੇਰੀ ਰੈਸਪੀਆਂ ਕਿਹੋ ਜਿਹੀਆਂ ਲੱਗਦੀਆਂ ਨੇ ਆਪਣੇ ਨਾਲ, ਮੈਂ ਤਾਂ ਤੁਹਾਡੇ ਨਾਲ ਗੱਲਾਂ ਕਰਨੀਆਂ, ਤੁਸੀਂ ਵੀ ਮੇਰੀ ਗੱਲਾਂ ਦਾ ਮੈਨੂੰ ਜਵਾਬ ਦਿਆ ਕਰੋ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਮੈਨੂੰ ਕਮੈਂਟ ਕਰਦੇ ਹੋਗੇ, ਮੇਰਾ ਦਿਲ ਬੜਾ ਜ਼ਿਆਦਾ ਖੁਸ਼ ਹੁੰਦਾ ਹੈਗਾ ਵੇ। ਮੇਰੀ ਵੀਡੀਓ ਨੂੰ ਆਪਣੇ ਦੋਸਤਾਂ 'ਚ ਅਜ਼ੀਜ਼ਾਂ 'ਚ ਸ਼ੇਅਰ ਕਰਿਆ ਕਰੋ। ਅਸਲ 'ਚ ਸਾਡੀ ਫੈਮਿਲੀ ਛੋਟੀ ਹੈ ਨਾ, ਸਾਡੇ ਵਾਸਤੇ ਸਾਲਨ, ਇਹ ਵੀ ਯਕੀਨ ਕਰੋ 2 ਦਿਨ ਨਹੀਂ ਸਾਡਾ ਖਤਮ ਹੋਣਾ ਹੈਗਾ। 3 ਬੰਦੇ ਆ ਅਸੀਂ, ਸਾਡੇ ਵਾਸਤੇ ਇਹ ਵੀ ਸਾਲਨ ਮਾਸ਼ਾਅੱਲਾ ਬਹੁਤ ਹੁੰਦਾ ਹੈਗਾ ਵੇ। ਅਤੇ ਇਹ ਦੇਖੋ ਮਾਸ਼ਾਅੱਲਾ ਦੀ ਬਿਲਕੁਲ ਫਾਈਨਲ ਲੁੱਕ ਤੁਸੀਂ ਦੇਖ ਸਕਦੇ ਹੋ, ਜ਼ਬਰਦਸਤ ਕਿਸਮ ਦਾ ਗਲ ਚੁੱਕੇ ਨੇ, ਆਲੂ ਵੀ ਗਲ ਚੁੱਕੇ ਨੇ, ਗੋਸ਼ਤ ਵੀ ਜ਼ਬਰਦਸਤ ਗਲ ਚੁੱਕਿਆ, ਦੇਖੋ ਬਿਲਕੁਲ ਈਜ਼ੀ ਟੁੱਟਦਾ ਪਿਆ ਵੇ। ਇਹ ਦੇਖ ਸਕਦੇ ਹੋ